हर पास्यों जिस तरह इस वक्त इमीग्रेशन नूं टाइट किया जा रहा, कनेडा ने हुण 10 साल का वीजा देना ही नहीं, पर यह जिहड़ी चीज़ हुण हुई है, चेंज हुई है, यह की चेंज है, थोड़ी जी समझाओ। हुण हर किसी नूं 10 साल का वीजा नहीं दिता जाऊंगा, इस हो सकता भी थोनों सिंगल एंट्री महीने का वीजा मिले, तो पहला वांगू यह नहीं होगा भी ऑटोमैटिकली हर किसी नूं 10 साल का वीजा मिले। जिहड़े लोकां कोले ऑलरेडी मान लो 10 साल का वीजा है, तो की वह भी हुण उत्थे रद्द कर दिता जाऊगा कि हुण थोनों दोबारा एंट्री नहीं मिल सकती? ਪਹਿਲਾਂ ਉਹ ਦੇਖਣਗੇ ਵੀ ਤੁਹਾਡਾ ਪਰਪਸ ਆਫ ਵਿਜ਼ਿਟ ਕੀ ਹੈਗਾ। ਤਾਂ ਹੋ ਸਕਦਾ ਤੁਸੀਂ 15-20 ਦਿਨ ਦੀ ਰਿਕੁਐਸਟ ਕਰੋ ਤੇ ਤੁਹਾਨੂੰ 10 ਸਾਲ ਦਾ ਵੀਜ਼ਾ ਵੀ ਮਿਲ ਜੇ, 6 ਮਹੀਨੇ ਦਾ ਮਿਲ ਜੇ। ਵੀਜ਼ਾ ਆਫੀਸਰ ਜਿਹੜੇ ਹੋਣਗੇ ਉਹ ਹਰੇਕ ਐਪਲੀਕੇਸ਼ਨ ਨੂੰ ਅਸੈਸ ਕਰਨਗੇ। ਅਸੀਂ ਅੱਗੇ ਡਿਪੈਂਡੈਂਟ ਬੱਚੇ ਜਿਹੜੇ ਨਾਲ ਆਉਂਦੇ ਹੁੰਦੇ ਸੀ ਉਹਨਾਂ ਨੂੰ ਵੀ 10 ਸਾਲ ਦਾ ਵੀਜ਼ਾ ਮਿਲ ਜਾਂਦਾ ਹੁੰਦਾ ਸੀ, ਜਿਹੜਾ ਫੈਮਿਲੀ ਪੇਰੈਂਟਸ ਦੇ ਨਾਲ ਆਉਂਦੇ ਹੁੰਦੇ ਸੀਗੇ। स्वागत जी तुहाडा एक बार फिर तो प्राइम एशिया टीवी तुसीं देख रहे हो। तो जे आपां गल करिए कैनेडा दी, तां रोज़ कोई ना कोई खबर ऐसी आउंदी है जिहदे नाल जे कोई कनेडा रहिंदा तां हिल जांदा, जे कोई कनेडा दे बाहर रहिंदा ते उहदा कोई रिश्तेदार कनेडा रहिंदा तां हिल जांदा, जां फिर जे कोई कनेडा आउण दा चाहवा ना तां उह तां फिर हिलेगा। कि मैं क्यों गल कर रहा इस करके, क्योंकि पिछले कुछ समय च जिहड़ियां लगातार चेंजिस कह लो कि कैनेडा कर रहा, खास करके वीजिया लैके कि जो परमानेंट रेजिडेंस है तो उन्होंने भी आप गिनती घटा लेनी है, जो आप स्टूडेंट्स की गल करते हैं उन्होंने गिनती घटा लेनी है, जो टैंपरेरी वर्कर्स की गल करते हैं तो उन्होंने गिनती घटा देनी है। हर पास्यों जिस तरह इस वक्त इमीग्रेशन टाइट किया जा रहा, उस एक बहुत वड्डी कह लो कि गिनती सी जिद टूरिस्ट वीज़ा या विजिटर वीज़ा लगता सी, एंड वो एक बड़ी वड्डिया फैसिलिटी सी, क्योंकि एक बार तुम वीज़ा लवा लें 10 साल के लिए तुहाडे कोल मल्टीपल वीज़ा हुंदा सी, तुसीं आ जा सकदे। पर हुण जिहड़ी लेटेस्ट अपडेट इस चीज़ के उपर आई है कि कनेडा ने हुण 10 साल का वीज़ा देना ही नहीं, उन्हूं लैके कई तरह के शंके ने, सो उहदे ते कुछ एक होर चीज़ां क्लीयर करन दी आपां अज कोशिश करांगे। हरकिरण गरेवाल जी अपने नाल ने इस वक्त फार इमीग्रेशन तो। गरेवाल साहब बहुत बहुत स्वागत जी तुहाडा प्राइम एशिया टीवी ते। हाँ जी, मेरे वालों सारे नूं प्यार भरी सति श्री अकाल जी। सति श्री अकाल गरेवाल साहब, गल इह आ कि जदों दा इह ऐलान होया कि कनेडा ने हुण 10 साल के वीज़े देने बंद कर देने आ या बंद कर दिते कह लो, उन्होंने एक तरह ना झटके के तौर पर देखा जा रहा कि पहला यह होंदा सी कि विजिटर वीज़ा लगता ही नहीं सी, जिहदा लग जांदा सी ते जे उहदा 7-8 साल का पासपोर्ट रहिंदा सी ते समझो भी उहदी मौज हो जांदी सी, क्योंकि उहदे तों बाद उहनूं कोई लोड़ नहीं हुंदी सी कोई किस तरह का वीज़ा लैण दी। पर यह जिहड़ी चीज़ हुण हुई है, चेंज हुई है, यह की चेंज है, थोड़ी जी समझाओ। हाँ जी बिल्कुल जी बिल्कुल, ये जड़ी हैगी रीसेंटली चेंज हो रहा है, ये यही किया गया है जी। इमीग्रेशन ने जड़े है, इमीग्रेशन ने एक इन्हों का इंटरनल मैमो होंदा है जिदे इमीग्रेशन ऑफिसर्स नो किसी केस नो डील करने वास्ते इंस्ट्रक्शन देंदे है जी। उन्होंने यह दिता है भी जेडे भी 10 साल के मल्टीपल वीजे पर मल्टीपल वीज़ा लगते सीगे जी कैनेडा आने वास्ते, चेंज की जाए। अगे आम तौर पर जिवें तुसीं बिल्कुल दस्या हैगा भी जो कोई भी एप्लीकेंट एप्लीकेशन लाउंदा सी उहनूं 10 साल का वीज़ा जां जिहड़ा कि उहदा ट्रैवल डॉक्यूमेंट जिवें पासपोर्ट की वैलिडिटी तक जिहड़ा वीज़ा सी उदों तक का वीज़ा इशू कर दिता जांदा सी, ते उहदे दौरान उह कदे भी कैनेडा दे विच आउंदा सीगा ते वापस चले जांदे ते सेम वीज़े दे उत्ते ही उह दुबारा ट्रैवल कर सकदा सीगा। पर हुण जिवें पिछे जे काफ़ी सख्ती हुई आ, पहलां जिवें आ प्रोग्राम सी विजिटर्स आउंदे सीगे, विजिटर्स आके इत्थे LMIA लै लैंदे सीगे जी, LMIA लैके उह आपदा स्टेटस चेंज कर सकदे सीगे, ते इन्हां सारियां चीज़ां नूं देखदे होए हुण इन्हां ने इह कीता हैगा वी वीज़ा ऑफिसर जिहड़े होणगे उह हरेक एप्लीकेशन नूं असैस करनगे, ते जिहड़ा भी बंदा हुण कैनेडा दे विच एंटर करूंगा उह इह देखणगे वी उहनूं कैनेडा च एंटर करन वास्ते किन्नी देर इत्थे रहिण दी जरूरत हैगी आ जी। ਉਹਨਾਂ ਵਿੱਚ ਇਹਨਾਂ ਨੇ ਕਈ ਫੈਕਟਰ ਰੱਖੇ ਹੈਗੇ ਆ ਜੀ। ਹੁਣ ਹਰ ਕਿਸੇ ਨੂੰ 10 ਸਾਲ ਦਾ ਵੀਜ਼ਾ ਨਹੀਂ ਦਿੱਤਾ ਜਾਊਗਾ, ਇਸ ਹੋ ਸਕਦਾ ਵੀ ਤੁਹਾਨੂੰ ਸਿੰਗਲ ਐਂਟਰੀ ਮਹੀਨੇ ਦਾ ਵੀਜ਼ਾ ਮਿਲੇ, 2 ਮਹੀਨੇ ਦਾ ਮਿਲੇ, 6 ਮਹੀਨੇ ਦਾ ਮਿਲੇ, ਤੇ ਪਹਿਲਾਂ ਵਾਂਗੂ ਇਹ ਨਹੀਂ ਹੋਊਗਾ ਵੀ ਆਟੋਮੈਟਿਕਲੀ ਹਰ ਕਿਸੇ ਨੂੰ 10 ਸਾਲ ਦਾ ਵੀਜ਼ਾ ਮਿਲ ਜਾਊਗਾ। ਸੋ ਇਹ ਜਿਹੜੀ ਚੀਜ਼ ਹੈ ਜੀ ਇੱਕ ਮੇਜਰ ਚੇਂਜ ਆ ਕਿ ਹੁਣ ਸਿੰਗਲ ਐਂਟਰੀ ਵੀਜ਼ਾ ਵੀ ਹੋ ਸਕਦਾ। ਇਹਦੇ 'ਚ ਗਰੇਵਾਲ ਸਾਹਿਬ ਇੱਕ ਗੱਲ ਕਲੀਅਰ ਕਰਿਓ ਕਿ ਜਦੋਂ ਆਪਾਂ 10 ਸਾਲ ਦੇ ਵੀਜ਼ੇ ਦੀ ਗੱਲ ਕਰਦੇ ਹਾਂ ਤਾਂ ਮੰਨ ਲਓ ਕਿ ਜੇ ਕਿਸੇ ਬੰਦੇ ਦੇ ਬੰਦੇ ਦਾ ਇੱਥੇ ਕੋਈ ਵਿਆਹ ਸ਼ਾਦੀ ਦੇ ਉੱਪਰ ਆਉਣਾ ਜਾਂ ਕੋਈ ਮੰਨ ਲਓ ਕੋਈ ਬਿਮਾਰ ਠਮਾਰ ਆ ਉਹਨੇ ਉੱਥੇ ਆਉਣਾ, ਅਤੇ ਜਾਂ ਕੋਈ ਇਹ ਕਹਿ ਲਵੇ ਕਿ ਵੀ ਮੈਂ ਜੀ ਛੁੱਟੀਆਂ ਮਨਾਉਣ ਆਉਣਾ ਜੀ, ਮੈਂ ਪਹਿਲਾਂ ਵੀ ਕਿਤੇ ਆਇਆ ਸੀ ਆਪਣੀ ਫੈਮਿਲੀ ਨਾਲ, ਹੁਣ ਵੀ ਮੈਂ ਚਾਹੁੰਦਾ ਮੈਂ ਕੈਨੇਡਾ ਦਾ ਫਲਾਨਾ ਹਿੱਸਾ ਦੇਖਣਾ ਅਤੇ ਮੈਨੂੰ
महीने दी छुट्टियां ने मैं उन्हें चिर दे आना। पहला इस तरह के बहुत सारे रीजनज़ होंगे से, उन्होंने रीजनज़ के नाल जो वीज़ा लगता से तो लगता 10 साल का जिदा तुम्हें दसिया हूँ, फिर उत्थे मतलब मौके के उपर क्लीयर होया करेगा कि जिहड़ा बंदा अप्लाई कर रहा उहदी सिचुएशन की आ, उन्हें लिखा की आ, तो उहदे हिसाब नाल वीज़ा मिलेगा। जां तुहानू इह भी लगता है कि भी जे उहदे ते उन्हें मान लो लिखा कि मैं 15 दिन घूमना आना, तो हो सकता भी इमीग्रेशन ऑफिसर उन्हें 3-4 महीने का वीज़ा दे दे। बिल्कुल जी बिल्कुल, ये कई फैक्टर उन्होंने रखे है जी, बिल्कुल ज हो सकता है तुम 15-20 दिन की रिक्वेस्ट करो तो थोड़ा 10 साल का वीज़ा भी मिल जाए, 6 महीने का मिल जाए। ये कई फैक्टर जोड़े रखे है जी, वो इन्होंने ये रखा हुआ है जी। ये पहला वो देखेंगे भी थोड़ा परपज ऑफ विजिट की है जी, जिमें जे किसी ने बिल्कुल तुम दसिया जे किसी ने कोई वैडिंग से विह के उत्ते इतने आना है, उन्हें एप्लीकेशन लाई हैगी भी जिमें मैं आपके भैन या भरा के बच्चे की वैडिंग से आना, उन्होंने वैडिंग से आना है, तो वो देखेंगे भी जे कैनेडा के बंदे ने किसी ने वैडिंग से आना है तो यह 1 महीने का वीजा ये वास्ते वैलिड हैगा। इन्हों जरूरी नहीं भी मल्टीपल वीजा दिता जाए, क्योंकि यदा परपज जोड़ा है वो सिर्फ एक विह से आने वाला है, वो यदा महीने के डेढ़ महीने के हो सकता है। इदा ही है जी, जे किसी ने फैमिली एमरजेंसी हैगी किसी ने फ्यूनरल से आना है, किसी ने क्रिटिकल इल जो कोई परसन हैगा उन्होंने देख आना आपकी फैमिली के, हो सकता उन्होंने 2 तो 3 महीने का सिंगल एंट्री वीजा दिता जाए, क्योंकि वह परपज है उस बंदे नूं मिलना जां उस ईवेंट दे विच आउणा हैगा। ते जे तां कहीं इदां हुंदा सी अग्गे डिपेंडेंट बच्चे जिहड़े नाल आउंदे हुंदे सी उहनां नूं भी 10 साल दा वीजा मिल जांदा हुंदा सी, जिहड़ा फैमिली पेरेंट्स दे नाल आउंदे हुंदे सीगे जी, हुण इह जिहड़े डिपेंडेंट होणगे जिहड़े की उहनां नूं भी जिहड़ा वीजा हैगा सिंगल एंट्री ते घट टाइम दा वीजा दित्ता जाऊंगा। ਇਹਦੇ ਵਿੱਚ ਇੱਕ ਹੋਰ ਫੈਕਟਰ ਜਿਹੜਾ ਹੈਗਾ ਉਹਦੇ ਵਿੱਚ ਇਹ ਵੀ ਦੇਖਿਆ ਜਾਊਗਾ ਵੀ ਹੁਣ ਜਿਹੜਾ ਕੈਨੇਡਾ ਦੇ ਵਿੱਚ ਤੁਹਾਨੂੰ ਜਿਹਨੇ ਇਨਵਾਈਟ ਕੀਤਾ ਹੈਗਾ, ਜਿਹਨੇ ਤੁਹਾਡੀ ਸਪੌਂਸਰਸ਼ਿਪ ਭੇਜੀ ਹੈਗੀ ਆ, ਉਹ ਕੈਨੇਡਾ ਦੇ ਵਿੱਚ ਕਿੰਨਾ ਅਸਟੈਬਲਿਸ਼ ਹੈਗਾ ਤੇ ਕੀ ਉਹਦਾ ਜਿਹੜਾ ਪਰਪਸ ਆ ਹੈਗਾ, ਕੀ ਉਹ ਤੁਹਾਨੂੰ ਜਿਹੜੀ ਹੈਗੀ ਆ ਕੈਨੇਡਾ ਆਉਣ ਵਾਸਤੇ ਜਿਹੜੀਆਂ ਇੱਥੇ ਤੁਹਾਨੂੰ ਰਹਿਣ ਦਾ ਜਾਂ ਘਰ ਦਾ ਜਾਂ ਹੋਰ ਜਿਹੜੀਆਂ ਉਹ ਕਮਿਟਮੈਂਟ ਕਰ ਰਿਹਾ ਹੈਗਾ, ਕੀ ਵਾਕਈ ਉਹ ਉਸ ਤੇ ਐਗਜੀਕਿਊਟ ਕਰ ਸਕਦਾ ਹੈਗਾ ਕਮਿਟਮੈਂਟਸ, ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਫੈਕਟਰਸ ਨੂੰ ਦੇਖਿਆ ਜਾਊਗਾ। ਇਹਨਾਂ ਨੂੰ ਦੇਖ ਕੇ ਫਿਰ ਵੀਜ਼ਾ ਆਫਿਸਰ ਅਸੈਸ ਕਰੂਗਾ ਵੀ ਤੁਹਾਡਾ ਕੈਨੇਡਾ ਦੇ ਵਿੱਚ ਕਿੰਨੀ ਦੇਰ ਰਹਿਣਾ ਜ਼ਰੂਰੀ ਆ ਜਾਂ ਕਿੰਨੀ ਦੇਰ ਦਾ ਤੁਹਾਨੂੰ ਐਂਟਰੀ ਦੇਣੀ ਚਾਹੀਦੀ ਹੈ ਕੈਨੇਡਾ ਦੇ ਵਿੱਚ ਰਹਿਣ ਦੀ। ਹੁਣ ਗਰੇਵਾਲ ਸਾਹਿਬ ਜਿਹੜਾ ਸਭ ਤੋਂ ਵੱਡਾ ਸਵਾਲ ਇਸ ਵਕਤ ਖੜਾ ਹੋਇਆ, ਮੇਰਾ ਖਿਆਲ ਬਹੁਤ ਸਾਰੇ ਮੈਸੇਜ ਆਏ, ਫੋਨ ਕਾਲਸ ਆਈਆਂ ਇਹ ਪੁੱਛਣ ਦੇ ਲਈ ਕਿ ਜਦੋਂ ਕੈਨੇਡਾ ਨੇ 10 ਸਾਲ ਦਾ ਵੀਜ਼ਾ ਰੱਦ ਕਰਤਾ ਤਾਂ ਜਿਹੜੇ ਲੋਕਾਂ ਕੋਲ ਆਲਰੇਡੀ ਮੰਨ ਲਓ 10 ਸਾਲ ਦਾ ਵੀਜ਼ਾ ਹੈ, ਲੈਟਸ ਸੇ ਵੀ ਮੰਨ ਲਓ ਕਿਸੇ ਦਾ 10 ਸਾਲ ਦਾ ਵੀਜ਼ਾ ਲੱਗਿਆ ਸੀ, 2-3 ਸਾਲ ਉਹਦੇ ਲੰਘ ਗਏ ਨੇ, 2-3 ਵਾਰ ਉਹ ਕੈਨੇਡਾ ਆ ਗਏ ਚਲੇ ਗਏ ਆ ਗਏ ਚਲੇ ਗਏ, ਅਜੇ ਵੀ 3-4 ਸਾਲ ਦਾ ਵੀਜ਼ਾ ਪਿਆ, ਤਾਂ ਕੀ ਉਹ ਵੀ ਹੁਣ ਉੱਥੇ ਰੱਦ ਕਰ ਦਿੱਤਾ ਜਾਊਗਾ ਕਿ ਹੁਣ ਤੁਹਾਨੂੰ ਦੁਬਾਰਾ ਐਂਟਰੀ ਨਹੀਂ ਮਿਲ ਸਕਦੀ, ਜਾਂ ਫਿਰ ਉਸ ਵੀਜ਼ੇ ਨੂੰ ਵੀ ਜਦੋਂ ਦੁਬਾਰਾ ਏਅਰਪੋਰਟ ਦੇ ਉੱਪਰ ਆਉਣਗੇ ਤੇ ਉਹ ਰਿਵਿਊ ਕੀਤਾ ਜਾਊਗਾ ਕਿ ਤੁਸੀਂ ਕਿਉਂ ਆਏ ਹੋ, ਜਾਂ ਉੱਥੇ ਉਸ ਵੀਜ਼ੇ ਨੂੰ ਕੋਈ ਮਤਲਬ ਦੁਬਾਰਾ ਘਟਾ ਦਿੱਤਾ ਜਾਵੇ ਜਾਂ ਕੈਨੇਡਾ 'ਚ ਐਂਟਰ ਹੋਣ ਤੋਂ ਰੋਕ ਦਿੱਤਾ ਜਾਵੇ, ਇਹੋ ਜਿਹੀ ਕੋਈ ਗੱਲ ਵੀ ਹੈਗੀ? ਬਿਲਕੁਲ ਜੀ ਬਿਲਕੁਲ, ਜਿਹੜਿਆਂ ਨੂੰ 10 ਸਾਲ ਦਾ ਵੀਜ਼ਾ ਇਸ਼ੂ ਹੋਇਆ ਹੋਇਆ ਉਹ ਵੀਜ਼ੇ, ਕਿਉਂਕਿ ਕਾਫੀ ਕਾਲਸ ਆ ਰਹੀਆਂ, ਉਹ ਵੀਜ਼ੇ ਉੱਦਾਂ ਹੀ ਰਹਿਣਗੇ, ਉਹ ਵੀਜ਼ੇ ਨਹੀਂ ਕੈਂਸਲ ਹੋਣਗੇ ਉਹਨਾਂ ਨੂੰ ਜਿਨ੍ਹਾਂ ਨੂੰ ਆਲਰੇਡੀ 10 ਸਾਲ ਦਾ ਵੀਜ਼ਾ ਇਸ਼ੂ ਹੋ ਗਿਆ ਉਦਾਂ ਹੀ ਰਹੂੰਗਾ। ਇਹ ਤਾਂ ਜਿਹੜੀ ਨਵੀਆਂ ਐਪਲੀਕੇਸ਼ਨਸ ਲੱਗਣਗੀਆਂ ਉਹਦੇ ਉੱਤੇ ਡਿਸੀਜ਼ਨ ਹੋਣਾ ਹੈਗਾ, ਤੇ ਪਰ ਇਹਦੇ ਵਿੱਚ ਦੂਸਰੀ ਗੱਲ ਇਹ ਹੈਗੀ ਆ ਵੀ ਵੀਜ਼ਾ ਹੈਗਾ ਕੈਨੇਡਾ ਤੁਹਾਡਾ ਇੰਡੀਆ ਜਾਂ ਬਾਹਰਲੇ ਕੰਟਰੀ ਤੋਂ ਕੈਨੇਡਾ ਦੇ ਪੋਰਟ ਆਫ ਐਂਟਰੀ ਤੱਕ ਆਉਂਦਾ, ਉਸ ਤੋਂ ਬਾਅਦ ਜਦੋਂ ਤੁਸੀਂ ਕੈਨੇਡਾ ਦੇ ਵਿੱਚ ਕਿੰਨੀ ਦੇਰ ਰਹਿਣਾ ਹੈਗਾ ਇਹ ਜਦੋਂ ਤੁਹਾਡੀ ਵੀਜ਼ਾ ਆਫਿਸਰ ਉੱਥੇ ਤੁਹਾਨੂੰ ਕੁਐਸਚਨ ਪੁੱਛਦੇ ਆ ਇੰਟਰਵਿਊ ਆ, ਫਿਰ ਉਹ ਇਹ ਡਿਸਾਈਡ ਕਰਨਗੇ ਵੀ ਵਾਕਈ ਤੁਸੀਂ ਜਿਵੇਂ ਇੱਥੇ ਰਹਿਣਾ ਹੈਗਾ, ਜਿਵੇਂ ਤੁਸੀਂ ਆਪਦੇ ਬੱਚਿਆਂ ਨੂੰ ਮਿਲਣਾ ਹੈਗਾ ਤਾਂ ਤੁਹਾਨੂੰ ਐਂਟਰੀ 6 ਮਹੀਨੇ ਦੀ ਦਿੱਤੀ ਜਾ ਸਕਦੀ ਹੈਗੀ ਆ, ਪਰ ਜੇ ਤੁਹਾਡਾ ਪਰਪਸ ਇਸ ਤੋਂ ਘੱਟ ਹੈਗਾ ਤੇ ਉਹ ਤੁਹਾਡੇ ਪੁੱਛਣਗੇ ਵੀ ਤੁਸੀਂ ਜੇ ਇੱਥੇ ਟੂਰਿਜ਼ਮ ਵਾਸਤੇ ਆਏ ਹੋ ਵਿਜ਼ਿਟ ਕਰਨ ਆਏ ਹੋ ਤੁਹਾਡੇ ਕੋਲ ਕਿੰਨੇ ਫੰਡਸ ਆ, ਜੇ ਥੋੜਾ ਉਹ ਤੁਹਾਡੇ ਫੰਡਸ ਤੇ ਹੋਊਗਾ ਵੀ ਤੁਹਾਡੇ ਕੋਲ ਇੰਨੇ ਫੰਡਸ ਹੈਗਾ ਉਹਦੇ ਹਿਸਾਬ ਨਾਲ ਉਹ ਐਂਟਰੀ ਕੀਤੀ ਜਾਊਗੀ ਜੀ, ਤੁਹਾਨੂੰ ਕੈਨੇਡਾ ਦੇ ਵਿੱਚ ਰਹਿਣ ਦੀ ਪਰਮਿਸ਼ਨ ਦਿੱਤੀ ਜਾਊਗੀ। ਇਹ ਤਾਂ ਹੁਣ ਰੀਸੈਂਟਲੀ ਇਹ ਵੀ ਹੋ ਰਿਹਾ ਹੈਗਾ ਜੀ ਵੀ ਜਿਹੜੇ ਬੰਦੇ ਜਿਵੇਂ ਹੁਣ ਪਿਛਲੇ 2-3 ਮਹੀਨੇ ਤੋਂ ਕੈਨੇਡਾ ਦੇ ਵਿੱਚ ਐਂਟਰ ਕੀਤੇ ਆ ਤੇ ਜਿਨ੍ਹਾਂ ਨੇ ਆਪਦਾ ਰੀਜ਼ਨ ਦੱਸਿਆ ਵੀ ਅਸੀਂ ਫੈਮਿਲੀ ਮਿਲਣ ਜਾਣਾ ਜੀ 20 ਦਿਨ ਰਹਿਣਾ ਜਾਂ ਉਹਨਾਂ ਦੀ ਟਿਕਟ ਵੀ ਦੇਖੀ ਗਈ ਆ ਤੇ ਉਹਨਾਂ ਦੀ ਟਿਕਟ ਦੇਖ ਕੇ ਉਹਨਾਂ ਨੂੰ ਇਹ ਕਿਹਾ ਗਿਆ ਹੈਗਾ ਵੀ ਤੁਹਾਨੂੰ ਤੁਸੀਂ ਇਹ ਆ ਜੀ ਜੇ ਤੁਸੀਂ 20 ਦਿਨ ਜਾਂ 1.5 ਮਹੀਨੇ ਵਾਸਤੇ ਆਏ ਹੋ 1.5 ਮਹੀਨੇ ਵਾਸਤੇ ਉਸ ਤੋਂ ਬਾਅਦ ਤੁਸੀਂ ਜਾਣਾ ਤੇ ਸਾਨੂੰ ਤੁਸੀਂ ਰਿਪੋਰਟ ਕਰਕੇ ਜਾਣਾ ਹੈਗਾ। ਇਹ ਆਲਰੇਡੀ ਹੀ ਜਿਹੜੇ ਕੈਨੇਡਾ 'ਚ ਐਂਟਰ ਕਰਦੇ ਆ ਉਹਨਾਂ ਨੂੰ ਇਹ ਇੰਸਟਰਕਸ਼ਨ ਦਿੱਤੀਆਂ ਗਈਆਂ ਹੈਗੀਆਂ। ਮਤਲਬ ਇਹ ਕਿ 10 ਸਾਲ ਦਾ ਜੇ ਵੀਜ਼ਾ ਲੱਗ ਗਿਆ ਉਹ ਵੀਜ਼ਾ ਰੱਦ ਭਾਵੇਂ ਨਹੀਂ ਹੋਇਆ ਪਰ ਜਦੋਂ ਐਂਟਰ ਕਰੋਗੇ ਤੁਸੀਂ ਕੈਨੇਡਾ ਦੇ ਵਿੱਚ ਉਦੋਂ ਉਹਦੇ ਉੱਪਰ ਰੈਸਟ੍ਰਿਕਸ਼ਨਸ ਲੱਗ ਸਕਦੀਆਂ, ਇਹੀ ਗੱਲ ਜੀ?
ਬਿਲਕੁਲ ਜੀ ਬਿਲਕੁਲ ਦਰੁਸਤ ਆ। ਹਾਂ ਉਹਦੀ ਐਂਟਰੀ ਦੇ ਵੀ ਕੈਨੇਡਾ ਕਿੰਨੀ ਦੇਰ ਉਹਨੇ ਰਹਿਣਾ ਹੈਗਾ ਉਹਦੇ ਤੇ ਰੈਸਟ੍ਰਿਕਸ਼ਨ ਲੱਗਦੀਆਂ ਹੈਗੀਆਂ, ਵੀਜ਼ਾ ਨਹੀਂ ਕੈਨਸਲ ਹੋਊ, ਤੁਸੀਂ ਆ ਜਾ ਸਕਦੇ ਹੈਗੇ। ਬਿਲਕੁਲ ਸਹੀ। ਅੱਛਾ ਇੱਕ ਚੀਜ਼ ਹੋਰ ਗਰੇਵਾਲ ਸਾਹਿਬ, ਉਹ ਵੀ ਥੋੜੀ ਜਿਹੀ ਕਲੀਅਰ ਕਰ ਦਿਓ ਕਿ ਇਹ ਜਿਸ ਹਿਸਾਬ ਨਾਲ ਹੁਣ ਮੰਨ ਲਓ ਰਿਜੈਕਸ਼ਨਸ ਆਉਣ ਲੱਗ ਗਈਆਂ ਖਾਸ ਕਰਕੇ ਵਿਜ਼ਿਟਰ ਵੀਜ਼ੇ ਦੀਆਂ, ਇਹਦੇ ਵਿੱਚ ਉਹੀ ਇੱਕ ਪਾਲਿਸੀ ਹੈ ਜਿਹਦਾ ਕਰਕੇ ਕੈਨੇਡਾ ਚਾਹੁੰਦਾ ਕਿ ਬਹੁਤੇ ਲੋਕ ਕੈਨੇਡਾ ਦੇ ਵਿੱਚ ਨਾ ਆਉਣ, ਹਾਲਾਂਕਿ ਬਹੁਤ ਸਾਰੇ ਰੀਜ਼ਨਸ ਉਹਦੇ ਪਿੱਛੇ ਦਿੱਤੇ ਜਾਂਦੇ ਨੇ। ਇਹ ਜਦੋਂ ਇਹ 10 ਸਾਲ ਵਾਲੀ ਐਂਟਰੀ ਹੋਈ, ਰੋਕੀ ਗਈ ਜਾਂ ਬੈਨ ਕੀਤੀ ਗਈ, ਇਹਦੇ ਨਾਲ ਜਿਹੜੀਆਂ ਰਿਜੈਕਸ਼ਨਸ ਨੇ ਆਲਰੇਡੀ ਵੀਜ਼ਾ ਕਿੰਨੇ ਲੋਕਾਂ ਨੂੰ ਦਿੱਤਾ ਜਾਣਾ, ਉਹਦੇ ਵਿੱਚ ਵੀ ਕਮੀ ਆਊਗੀ? ਨਹੀਂ ਮੇਰੇ ਹਿਸਾਬ ਨਾਲ ਜੀ ਇਹਦੇ ਵਿੱਚ ਜਿਹੜੇ ਵਿਜ਼ਟਰ ਦੇ ਵੀਜ਼ਿਆਂ ਦੀਆਂ ਰਿਜੈਕਸ਼ਨ ਘਟਣਗੀਆਂ ਕਮੇ, ਇਹਦੇ ਵਿੱਚ ਇੱਦਾਂ ਹੋਣਾ ਹੈਗਾ ਜੀ ਕਿਉਂਕਿ ਹੁਣ ਉਹਨਾਂ ਨੇ ਦੇਖਣਾ ਹੈਗਾ ਵੀ ਜੇ ਤੁਹਾਡਾ ਹੈਗਾ, ਜੇ ਵੀਜ਼ਾ ਹੈਗਾ ਤੁਹਾਨੂੰ ਪਰਪਸ ਹੀ ਤੁਹਾਡਾ ਹੈਗਾ 2 ਮਹੀਨੇ ਦਾ, ਤੁਸੀਂ ਆਪਦੇ ਫੰਡਸ ਚੰਗੇ ਦਿਖਾ ਦੋਗੇ ਤਾਂ ਤੁਹਾਡੇ ਵੀਜ਼ਾ ਲੱਗਣ ਦੇ ਕਾਫੀ ਚਾਂਸਿਸ ਹੈਗੇ ਆ ਅੱਗੇ, ਕਿਉਂਕਿ ਇਹਨਾਂ ਦਾ ਪਰਪਸ ਘੱਟ ਕਰਨ ਦਾ ਇਹ ਸੀਗਾ ਜੀ ਵੀ ਅੱਗੇ ਕਾਫੀ ਲੋਕੀ ਇੱਥੇ ਆਉਂਦੇ ਸੀਗੇ ਪਹਿਲੇ ਵਿਜ਼ਿਟ ਦੇ ਵਿੱਚ ਆ ਕੇ ਉਹ LMIA ਲੈ ਲੈਂਦੇ ਸੀ ਜਾਂ LMIA ਦਾ ਪ੍ਰੋਸੈਸ ਸਟਾਰਟ ਕਰ ਦਿੰਦੇ ਸੀਗੇ ਜੀ, LMIA ਦਾ ਪ੍ਰੋਸੈਸ ਸਟਾਰਟ ਕਰਕੇ 6 ਮਹੀਨੇ ਬਾਅਦ ਦੁਬਾਰਾ ਆ ਕੇ LMIA ਤੇ ਵਰਕ ਪਰਮਿਟ ਲੈਂਦੇ ਸੀ। ਉਹ ਚੀਜ਼ ਨੂੰ ਰੋਕਣ ਵਾਸਤੇ ਕੈਨੇਡੀਅਨ ਗਵਰਨਮੈਂਟ ਨੇ ਇਹ ਕੀਤਾ ਹੈਗਾ ਕਿਉਂਕਿ ਉਹਨਾਂ ਦੇ ਕੋਲ ਕੋਈ ਉਦੋਂ ਚੈੱਕ ਨਹੀਂ ਸੀਗਾ ਵੀ ਬੰਦਾ 10 ਸਾਲ ਦੇ ਵਿੱਚ ਬਾਰ ਬਾਰ ਆ ਸਕਦਾ ਸੀ, ਉਹਨੂੰ ਪੁੱਛਣਗੇ LMIA ਤੋਂ ਜਿਹੜਾ ਵਿਜ਼ਟਰ ਚੇਂਜ ਕਰਨ ਵਾਸਤੇ ਉਹਦੇ ਵਾਸਤੇ ਇਹਨਾਂ ਨੇ ਮੇਨ ਇਹ ਪ੍ਰੋਗਰਾਮ ਲਿਆਂਦਾ ਹੈ। ਸੋ ਗਰੇਵਾਲ ਸਾਹਿਬ ਬਹੁਤ ਧੰਨਵਾਦ ਤੁਹਾਡਾ ਮਹਾਰਾਜ। ਹਾਂਜੀ ਥੈਂਕ ਯੂ ਜੀ, ਥੈਂਕ ਯੂ ਤੁਹਾਡਾ, ਤੁਹਾਡੀ ਸਾਰੀ ਟੀਮ ਦਾ, ਥੈਂਕਸ ਲੋਟ। ਸੋ ਮੇਰਾ ਖਿਆਲ ਹੈ ਜੀ ਕਿ ਹੁਣ ਤੁਹਾਨੂੰ ਕਾਫੀ ਕੁਝ ਕਲੀਅਰ ਹੋ ਗਿਆ ਹੋਣਾ ਕਿ ਜੋ ਕੈਨੇਡਾ ਨੇ ਨਵੀਂ ਅਪਡੇਟ ਕੀਤੀ ਹੈ ਕਿ 10 ਸਾਲ ਦਾ ਵੀਜ਼ਾ ਜਿਹੜਾ ਹੈ ਉਹਦੇ ਤੇ ਬੈਨ ਲੱਗਿਆ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਆਪਾਂ ਵੀ ਉਹ ਵੀਜ਼ਾ ਹੁਣ 15 ਦਿਨ ਦਾ, ਮਹੀਨੇ ਦਾ, 1.5 ਮਹੀਨੇ ਦਾ, 3 ਮਹੀਨੇ ਦਾ, ਜਿੰਨੇ ਚਿਰ ਦਾ ਵੀ ਹੋਏਗਾ ਉਹ ਅਕੋਰਡਿੰਗ ਟੂ ਐਪਲੀਕੈਂਟ ਜੋ ਉਹਨਾਂ ਨੇ ਉਹਦੇ ਵਿੱਚ ਲਿਖਿਆ ਉਹਦੇ ਹਿਸਾਬ ਨਾਲ ਮਿਲੇਗਾ। ਤੇ ਜੇ ਤੁਹਾਡੇ ਕੋਲ ਆਲਰੇਡੀ ਵੀਜ਼ਾ ਹੈ ਤਾਂ ਤੁਹਾਨੂੰ ਪੋਰਟ ਆਫ ਐਂਟਰੀ ਜਿਹੜੀ ਹੈ ਉੱਥੇ ਜਦੋਂ ਇਮੀਗ੍ਰੇਸ਼ਨ ਦੇ ਲਈ ਤੁਸੀਂ ਉਤਰੋਗੇ, ਤੁਸੀਂ ਜਾ ਕੇ ਉੱਥੇ ਆਪਣੀ ਗੱਲ ਕਰੋਗੇ ਤਾਂ ਉੱਥੇ ਤੁਹਾਨੂੰ ਕੁਐਸਚਨ ਪੁੱਛੇ ਜਾ ਸਕਦੇ ਕਿ ਹਾਂਜੀ ਤੁਸੀਂ ਕਿਉਂ ਆਏ ਹੋ, ਕਿੰਨਾ ਚਿਰ ਰਹਿਣਾ ਚਾਹੁੰਦੇ ਹੋ, ਐਂਡ ਉੱਥੇ ਉਹਦੇ ਉੱਪਰ ਰਿਸਟ੍ਰਿਕਸ਼ਨਸ ਲੱਗ ਸਕਦੀਆਂ ਜਿੱਦਾਂ ਕਿ ਗਰੇਵਾਲ ਸਾਹਿਬ ਨੇ ਦੱਸਿਆ। ਬਾਕੀ ਕੋਈ ਹੋਰ ਅਪਡੇਟ ਆਉਂਦੀ ਹੈ ਤਾਂ ਅਸੀਂ ਤੁਹਾਨੂੰ ਉਸ ਹਿਸਾਬ ਨਾਲ ਅਪਡੇਟ ਕਰਦੇ ਰਹਾਂਗੇ। ਹੁਣ ਦੀ ਇਜਾਜ਼ਤ, ਦੇਖਦੇ ਰਹਿਣਾ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ।